ਅੱਜ ਆਪਾਂ ਬਣਾਵਾਂਗੇ ਕੁਲਚੇ ਛੋਲੇ। ਜੋ ਇਸ ਵਿੱਚ ਸਮਾਨ ਪੈਂਦਾ ਉਹ ਤੁਹਾਨੂੰ ਮੈਂ ਸਾਰਾ ਦੱਸੂਗਾ, ਜੋ ਜੋ ਸਮਾਨ ਪੈਂਦਾ। ਅਤੇ ਕੁਲਚੇ ਤਾਂ ਆਪਾਂ ਨੂੰ ਚਾਹੀਦੇ ਨੇ, ਅਤੇ ਉਬਲੇ ਹੋਏ ਚਿੱਟੇ ਛੋਲੇ ਤੁਸੀਂ ਉਹਨਾਂ ਨੂੰ ਉਬਾਲ ਸਕਦੇ ਹਾਂ ਆਪਾਂ ਸ਼ਹਿਰ ਦੁਕਾਨਾਂ। ਅੱਜ ਕੱਲ੍ਹ ਤਾਂ ਉਬਲੇ ਹੋਏ ਛੋਲੇ ਬਾਕਸ ਵਿੱਚ ਮਿਲੇ ਜਾਂਦੇ, ਤੁਸੀਂ ਉਹ ਵੀ ਲਿਆ ਸਕਦੇ ਹਾਂ, ਜਾਂ ਚਿੱਟੇ ਛੋਲੇ ਲਿਆ ਕੇ ਆਪਣੇ ਘਰ 'ਚ ਉਬਾਲ ਕੇ ਤੁਸੀਂ ਪਾ ਸਕਦੇ ਹਾਂ। ਅਤੇ ਉਬਲੇ ਹੋਏ ਆਲੂ, ਚਾਰ ਸਾਨੂੰ ਆਲੂ ਚਾਹੀਦੇ ਨੇ ਉਬਲੇ ਹੋਏ, ਦੋ ਟਮਾਟਰ, ਪਿਆਜ਼, ਹਰਾ ਧਨੀਆ ਜੇ ਨਾ ਵੀ ਹੈ ਤਾਂ ਵੀ ਚੱਲ ਪਊ, ਕੋਈ ਨਾ ਮੈਂ ਹਰਾ ਧਨੀਆ ਆਪਣੇ ਟੇਸਟ ਵਾਸਤੇ, ਫਲੇਵਰ ਵਾਸਤੇ ਵਿੱਚ। ਹਰੀ ਮਿਰਚ, ਲਾਲ ਮਿਰਚ ਵੀ ਤੁਸੀਂ ਪਾ ਸਕਦੇ, ਮੈਂ ਤੁਹਾਨੂੰ ਇਹੀ ਕਹੂੰਗਾ ਵੀ ਤੁਸੀਂ ਹਰੀ ਮਿਰਚ ਪਾਇਓ ਵਿੱਚ, ਇਹ ਜ਼ਿਆਦਾ ਬੈਟਰ ਹੈ। ਨੂਣ, ਚਾਟ ਮਸਾਲਾ ਅਤੇ ਗਰਮ ਮਸਾਲਾ ਅਤੇ ਇਮਲੀ ਦੀ ਚਟਣੀ, ਜੋ ਇਸ ਦੇ ਵਿੱਚ ਸਮਾਨ ਪੈਂਦਾ। ਚਲੋ ਜੀ ਕਰਦੇ ਹਾਂ ਸ਼ੁਰੂ ਫਿਰ, ਕਿਸ ਤਰ੍ਹਾਂ ਬਣਾਉਣਾ ਆਪਾਂ ਨੇ। ਸਭ ਤੋਂ ਪਹਿਲਾਂ ਤੁਸੀਂ ਇੱਕ ਛੋਟਾ ਜਿਹਾ ਬਾਕਸ ਲਓ, ਉਸ ਦੇ ਵਿੱਚ ਤੁਸੀਂ ਛੋਲੇ ਪਾ ਦਿਓ, ਇੱਕ ਤੁਸਕ ਵਿੱਚ ਛੋਲੇ ਪਾ ਦਿਓ। ਫਿਰ ਤੁਸੀਂ ਬਰੀਕ ਬਰੀਕ ਆਲੂ ਕੱਟ ਲੈਣੇ ਆ, ਕੁਛ ਕਰਨੇ ਜਿਸ ਤਰ੍ਹਾਂ ਸਾਡੇ ਚਿੱਟੇ ਛੋਲੇ ਉਨਾ ਕੁ ਹੀ ਸਾਈਜ਼ ਆਲੂਆਂ ਦਾ ਵੀ ਰੱਖਣਾ, ਜਿਸ ਤਰ੍ਹਾਂ ਮੈਂ ਕੱਟ, ਇਸ ਤਰ੍ਹਾਂ ਹੀ ਤੁਸੀਂ ਕੱਟਣਾ। ਜਦੋਂ ਤੁਸੀਂ ਆਲੂ ਬਰੀਕ ਬਰੀਕ ਕੱਟ ਲਏ, ਉਹ ਵੀ ਛੋਲਿਆਂ ਦੇ ਵਿੱਚ ਪਾ ਦਿਓ। ਬਸ ਉਸੇ ਤਰ੍ਹਾਂ ਹੀ ਤੁਸੀਂ ਬਰੀਕ ਬਰੀਕ ਟਮਾਟਰ ਕੱਟ ਲੈਣਾ। ਕਰਦੇ ਹਾਂ ਸ਼ੁਰੂ, ਜੋ ਸਾਈਜ਼ ਤੁਹਾਡੇ ਛੋਲਿਆਂ ਦਾ ਬਰੀਕ ਬਰੀਕ, ਉਸੇ ਤਰ੍ਹਾਂ ਹੀ ਤੁਸੀਂ ਟਮਾਟਰ ਕੱਟ ਲੈਣਾ ਬਰੀਕ ਬਰੀਕ ਵਿੱਚੋਂ। ਉਸਨੂੰ ਵੀ ਤੁਸੀਂ ਜੋ ਛੋਲੇ ਤੇ ਆਲੂ ਤੁਸੀਂ ਪਾ ਕੇ ਉਸਦੇ ਵਿੱਚ ਹੀ ਪਾ ਦੇਣਾ। ਫਿਰ ਪਿਆਜ਼ ਕੱਟ ਲੈਣਾ ਬਰੀਕ ਬਰੀਕ, ਉਹੀ ਬਰੀਕ ਬਰੀਕ ਸਾਈਜ਼ ਹੀ ਰੱਖਣਾ। ਪਿਆਜ਼ ਨੂੰ ਵੀ ਤੁਸੀਂ ਉਸਦੇ ਵਿੱਚ ਹੀ ਪਾ ਦੇਣਾ। ਫਿਰ ਬਸ ਫਿਰ ਤੁਸੀਂ ਲਾਸਟ ਵਿੱਚ ਬਰੀਕ ਬਰੀਕ ਧਨੀਆ ਕੱਟ ਲੈਣਾ। ਧਨੀਆ ਤੋਂ ਬਗੈਰ ਵੀ ਸਰ ਸਕਦਾ, ਪਰ ਆਪਾਂ ਕਹਿੰਦੇ ਵੀ ਥੋੜ੍ਹਾ ਬਹੁਤ ਟੇਸਟੀ ਆ, ਇਸ ਨਾਲ ਥੋੜ੍ਹਾ ਹੋਰ ਫਲੇਵਰ ਆ ਜਾਂਦਾ ਧਨੀਆ ਦਾ। ਧਨੀਆ ਵੀ ਤੁਸੀਂ ਉਸਦੇ ਵਿੱਚ ਪਾ ਦੇਣਾ। ਫਿਰ ਤੁਸੀਂ ਨੂਣ ਪਾ ਲੈਣਾ ਜਿੰਨਾ ਤੁਹਾਨੂੰ ਲੋੜ ਹੈ, ਜਿੰਨਾ ਤੁਸੀਂ ਪਸੰਦ ਕਰਦੇ ਹੋ। ਦੇਖ ਕੇ ਇੰਨੇ ਦੇ ਸਮਾਨ ਵਿੱਚ ਤਕਰੀਬਨ ਸਾਡੇ ਕੋਲ ਅੱਧਾ ਕੁ ਚਮਚਾ ਨੂਣ ਦਾ ਪੈ ਜਾਣਾ ਵਿੱਚ। ਫਿਰ ਮਿਰਚ ਵੀ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ, ਜਿੰਨੀ ਤੁਹਾਨੂੰ ਲੋੜ ਹੈ, ਜੇ ਤੁਸੀਂ ਕਰਾਰਾ ਕਰਨਾ ਚਾਹੁੰਦੇ ਤਾਂ ਕਰਾਰਾ ਕਰ ਸਕਦੇ ਹਾਂ, ਜਿੰਨੀ ਤੁਹਾਨੂੰ ਲੋੜ ਹੈ। ਤੁਸੀਂ ਲਾਲ ਮਿਰਚ ਹੀ ਪਾ ਸਕਦੇ ਜੇ ਤੁਹਾਡੇ ਘਰ 'ਚ ਲਾਲ ਮਿਰਚ ਹੈ, ਪਰ ਤੁਸੀਂ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਹਰੀ ਮਿਰਚ ਜ਼ਿਆਦਾ ਬੈਟਰ। ਫਿਰ ਗਰਮ ਮਸਾਲਾ ਅੱਧਾ ਚਮਚਾ, ਅੱਧਾ ਚਮਚਾ ਹੀ ਚਾਟ ਮਸਾਲਾ ਪਾ ਲੈਣਾ ਤੁਸੀਂ ਵਿੱਚ। ਇੱਕ ਮੈਂ ਚੀਜ਼ ਹੋਰ ਤੁਹਾਨੂੰ ਦੱਸਣੀ ਭੁੱਲ ਗਿਆ, ਇਸਦੇ ਵਿੱਚ ਨਿੰਬੂ ਵੀ ਪਾ ਸਕਦੇ ਹਾਂ, ਅਤੇ ਆਪਾਂ ਅੱਧਾ ਨਿੰਬੂ ਨੂੰ ਚੋੜ ਦਿੰਦੇ ਹਾਂ, ਨਿੰਬੂ ਨੂੰ ਚੋੜ ਕੇ ਚੰਗੀ ਤਰ੍ਹਾਂ ਉਸਦੇ ਵਿੱਚ। ਬਸ ਫਿਰ ਇਸ ਸਾਰੇ ਮਸਾਲਿਆਂ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇੱਕ ਵਾਰ। ਇਹ ਸਾਡਾ ਹੋ ਗਿਆ ਜੀ ਮਸਾਲਾ ਹੁਣ ਤਿਆਰ। ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਜੋ ਸਾਡਾ ਸਾਰਾ ਮਸਾਲਾ ਵਿੱਚ ਰਲ ਜਾਵੇ, ਕਿਤੇ ਰਹਿ ਨਾ ਜਾਵੇ। ਆਪਾਂ ਇਸ ਨੂੰ ਦੋ ਤਰੀਕਿਆਂ ਨਾਲ ਸਰਵ ਕਰ ਸਕਦੇ ਹਾਂ। ਇੱਕ ਤਾਂ ਇਸ ਨੂੰ ਆਪਾਂ ਥੋੜ੍ਹਾ ਤੇਲ ਪਾ ਕੇ ਤਵੇ ਪਰ ਗਰਮ ਕਰਕੇ ਆਪਣੇ ਕੁਲਚੇ ਦੇ ਵਿੱਚ ਭਰ ਕੇ ਪਾ ਸਕਦੇ, ਇੱਕ ਆਪਾਂ ਇਸ ਤਰ੍ਹਾਂ ਸਿੱਧਾ ਵੀ ਸਰਵ ਕਰ ਸਕਦੇ। ਉਹ ਤੁਹਾਨੂੰ ਦੋਨੇ ਤਰੀਕੇ ਦੱਸਦਾ ਆਪਾਂ ਨੇ ਕਿਸ ਤਰ੍ਹਾਂ ਕਰਨੇ ਆ। ਫਿਰ ਤੁਸੀਂ ਬਹੁਤ ਹੀ ਧਿਆਨ ਨਾਲ ਕੱਟਣੇ ਆ, ਜੋ ਕੁਲਚੇ ਕੱਟਣੇ ਆ ਨਾ ਵਿੱਚੋਂ ਵਿਚਕਾਰ 'ਤੇ ਕਰਦਾ, ਇਹਨਾਂ ਦੋਨਾਂ ਦੇ ਇੱਕ ਉੱਪਰ ਹੋ ਜਾਵੇ, ਇੱਕ ਥਾਪ ਹੋ ਜਾਵੇ ਜੋ ਵਿੱਚ ਤੁਸੀਂ ਭਰਨਾ। ਇਸ ਵਾਰ ਜੇ ਆਪਾਂ ਕੱਟਦੇ ਹਾਂ ਕਿ ਆਪਾਂ ਗਲਤੀ ਕਰ ਲਈ, ਬਹੁਤ ਹੀ ਧਿਆਨ ਨਾਲ ਜੇ ਆਪਾਂ ਨਵੇਂ ਕੱਟਦੇ ਹਾਂ ਆਪਣਾ ਹੱਥ ਤੋਂ ਬਚਾ ਕੇ ਕੱਟਣਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਵੀ ਤੋਂ ਸਟਾਰਟ ਕਰੋ, ਅੱਧਾ ਹਿੱਸਾ ਥੱਲੇ ਰਹਿ ਜਾਵੇ ਅਤੇ ਅੱਧਾ ਹਿੱਸਾ ਉੱਪਰ ਰਹਿ ਜਾਵੇ।
बहुत ही ध्यान नाल। बस इस तरह एक बार थोड़ी बिच भी तुसीं कद फेरनी, बिच बराबर रख के देखो जितना मैं करना तां जो सिरे तक साडी कद लग सके। इस तरह तुसीं दूजे सारे कुलचे कट लेने आ, देखो थोड़ा इस तरह के होना चाहिए कुलचा जिस तरह मैं आ कीता। इस तरह थोड़ा एक साइड दूजी तो एक साइड दूजी, इस तरह तुसीं दूसरे कुलचे भी कट लेने। बहुत ही ध्यान नाल किवें आप कटते, मैं देखे भी कई बंदे अपने हाथी बढ़ लेंगे, पर बहुत ध्यान नाल एन प्यार नाल, कोई काली नहीं करनी है। आ देखो उसी तरह ठीक बाबा, तुसीं अपना तवा गर्म करके थोड़ा पर तेल पा लेना उसके तवे के उपर ठीक है, हल्का तेल पा लेना ता जो साडे कुलचे गर्म हो सकन। मैं फिर इस तरह लग के थोड़ा थोड़ा तेल होना ला लेना चारे पासे जो लग सके, इस तरह एक साइड ला लेना, उसी तरह ही तुसीं दूसरी साइड भी लगा लेना ठीक। उसी तरह थोड़ा दूसरा कुलचा उसमें भी इसी तरह लगा लेना, बहुत ही ध्यान नाल तुसीं दूसरी तरह अपने चिमटे नाल सेक सकते हैं। मैं जो थोड़े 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 अपने कुलचे ब्राउन हो जाए, थोड़े कुलचे हो गए हैं गर्म, मैंने ये साइडा चेंज कर देने दोनों साइड से पकाने थोड़े थोड़े ठीक। हाँ तुम उन्होंने थले ला के फिर उस दे बिच स्टफिंग करनी है। सब तो पहले जो तरीका थोड़ा मैं दसना की करना, सब तो पहले थले तुम थोड़ी जी सॉस पानी है, सब तो थले ये पाने का यह तरीका जो अपना खाते खाते चले जाए लास्ट में साढ़े छोले खत्म हो जाए कि लास्ट में सूँ खट मिठा लगे ठीक है। उस तो बाद फिर तुसी इस दे विच छोले भरने ठीक। तो ये हो गया जी साडा एक कुलचा तैयार। जो दूसरा तरीका वो थोनों मैं दसदा, थोड़ा तुसी तेल पा लेना फिर तवे दे उपर ठीक है, थोड़ा तवा गर्म करके, ज़्यादा नहीं तवा गर्म करना इस टाइम, थोड़ा हल्का गर्म करना। बस तुसी जो समग्री बनाई है जिन्ना थोड़ा लोड है तुसी उन्ना कुछ उपर पा के इसनों गर्म करके अपने कुलचे दे विच भर के खा सकते हैं। यह है साडा दूसरा तरीका, तो तुसी ठंडे भी खा सकते हैं गर्म करके भी खा सकते हैं। चलो मैं थोड़ा दसदा किस तरह खाने, थोड़ा हल्का हल्का गर्म कर देना। इसनों भी तुसी उसी तरह ही इमली चटनी थोड़े थले पा लेनी है जो सॉस अपने को, इसनों भी उसी तरह तुसी इस दे विच भर लेना। एक ठंडा कुलचा एक गर्म कुलचा जिस तरह थानू ठीक लगता तुसी उस तरह बना के अपने घर दे विच खा सकते हैं। ठंडा भी बैटर है ते गर्म करके भी तुसी अपने घर दे विच खा सकते हैं। यह अपने कोल दो तरीके, जेकर थानू होर तरीका भी दसदा तुसी सर्व किस तरह कर सकते हैं, इसनों दब के तुसी इसनों खा सकते। एक अपने को होर तरीका भी है सर्व करना, जे तुसी कुलचे अपने नहीं कटना चाहते हैं वो भी कहना, पहला तुसी थोड़ा गर्म कर लो, ठंडे भी खा सकते, गर्म कर दो चंगी तरह इसनों। जो थोड़ा सारा समग्री है गर्म होगी, जो तुसी कटिया होया गर्म होगी, इसनों एक साइड से पाओ। बस फिर उसी तरह थोड़ा तेल पा लेना वेजिटेबल ऑयल तवा गर्म करके। बस हुण इन्हां कुलचां नूं कट्टणा नहीं है, आपां इदां ही गर्म करके दोनों साइड तों जदों कुलचे थोड़े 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 ब्राउन हो जाण ठीक है जी, ते फिर तुसीं इन्हां नूं इस तरह भी सर्व कर सकते हो। चटनी सॉस है तुहाडे कोल थोड़ी नाल साइड करके तुसीं इस तरह भी सर्व कर सकते हो। थोड़ा मेरी वीडियो किस तरह लगी तो कमेंट मेरा भी जरूर दियो, तो मेरा चैनल सबसक्राइब करना ना भूलियो। मिलता है जी किसी अगली वीडियो, धन्यवाद जी थोड़ा मेरी वीडियो देखने वास्ते जी।